ਸੈਂਟਰ ਨਹੀਂ ਚੱਲਦੇ ਵਿਚਾਲੇ ਆ ਕੇ ਵੀ ਐ ਮੁੜ ਜੂਗਾ ਮੈਂ 80 ਦੀ ਗੱਡੀ ਚੱਲੀ ਜਾਂਦੀ ਹੈ ਮੁੜਨਾ ਸੀ ਕੋਕੜ ਚ ਸੜਕ ਟੱਪ ਗਈ ਕਿ ਉਹ ਜਿਹੜੀ ਆਪਾਂ ਕੱਲ ਮੁੜੇ ਆਓਗੇ ਪ੍ਰਿਆ ਬਾਰ ਹਾਲਾ ਹੈ Lane departure. ਐਂਬੂਲੈਂਸ Lane departure. ਗਾਵਾਂ ਛੱਡ ਬੰਦਿਆਂ 'ਚ ਹੀ ਦਿਮਾਗ ਹੈ ਨੀਗਾ ਕੀ ਕਰੀਏ ਉਹ ਤਾਂ ਅੱਜ ਕਹੂਗਾ ਮੈਂ ਬਚ ਗਿਆ ਪ੍ਰਸ਼ਾਦ ਚੜਾਊਗਾ ਪਤਾ ਪਜ਼ੂ ਯਾਰ ਲੰਘਣਾ ਉਹਨਾਂ ਨੇ ਹਲੋ ਭਈਆ ਦੱਸੋ ਹਣ ਤਾਂ ਚੱਲ ਨਹੀਂ ਪਤਾ ਹੁੰਦਾ ਬੰਦੇ